औज़ु बिल्लाहि मिनश्शैतानिर रजीम, बिस्मिल्लाहिर रहमानिर रहीम। अस्सलामु अलैकुम दोस्तों, आप देख रहे हैं एतमाद टीवी और मैं हूं आपका दोस्त मंजूर अहमद। दोस्तों की खिदमत में हाजिर हो पहले की तरह भाई मजहर अली भाई का नाम है, रहायश आबादी खुंगरा, तहसील तांदलियावाला, जिला फैसलाबाद। तांदलियावाला तो रहमशाह कंजवानी रोड के उपर आता है, गंडास चौक, गंडास वाले चौक तो एक रोड आ रहा है करपट रोड, सड़िया पुल, बेदियां चौक, अगे नाल है जी आबादी खुंगरा। भाई मजहर दी माशाल्लाह हर हफ्ते दो दिन की वीडियो लगती, एक लगती है जुमतुल मुबारक दी और एक सोमवार के दिन की। पिछली वीडियो लगी जुमतुल मुबारक दी, जानवर वे दिखाया सन 6 से 7 गलबन 8 हो इंशाल्लाह। भाई मजहर 10 दिन देना अपने बकौल जिथे जिथे जानवर सेल हो, अल्लाह पाक उन्हें दोस्तों नसीबत करे। अज सोमवार का दिन है, तारीख 20 जून, 6वां महीना 2022। भाई मजहर की वीडियो लगा रहे हैं, माशाल्लाह हर हफ्ते जानवर माशाल्लाह सेल कर रहे हैं 15 से 20 और हर वीडियो के जानवर होंगे 6 से 7। अल्लाह पाक इन्हां दे काम कारोबार और अल्लाह पाक इन्हां दी इज्जत बरकत पाए, अल्लाह पाक हमेशा इस तरह ही इन्हां दा कारोबार चलाई रखे। उम्मीद करने हैं कि पिछले वारे की तरह जानवरों के रेट इंशाल्लाह मुनासिब हो सन और जानवर भी दोस्तों पसंद हो सके। माशाल्लाह एक अच्छा काम, अच्छी मेहनत, अच्छी कोशिश कर रहे हैं दोस्तों के वास्ते, अच्छे जानवर लैके आ रहे हैं। बाकी उन्हें दोस्तों का शुक्रिया अदा करने जो दोस्त अपने सतमार टीवी चैनल पर मेरे से भाई मजहर से दीगर दोस्तों से यकीनी भरोसे करके जानवर खरीदे। दुआ गो उन्होंने दोस्तों वास्ते जो दोस्त खसूसी इस मुल्के पाकिस्तान तो किसी भी मुल्क बाहर है, अल्लाह पाक उन्होंने रिज़्क़े हलाल ज़्यादा तो ज़्यादा बरकत पाए, हमेशा खुश आबाद रखे, हंसद वसद रखे और अपने हिफ्ज़ो अमान रखे, किसी भी किस्म की कोई अल्लाह माफ़ करे किसी किस्म की परेशानी तो अल्लाह पाक बचाए। बाकी इंशाल्लाह जानवर भी दिखाने नाल डिटेल भी पूछने, उससे पहले दोस्तों अपने इस चैनल में करना सबसक्राइब, तो दोस्तों के नाल वीडियो शेयर करना, लाइक करना और माशाल्लाह का कमेंट करना। मेरा नंबर है 0341484596, व्हाट्सएप से लोकल नंबर है। मजहर भाई अपना नंबर दस दिन, बाकी इंशाल्लाह जानवरों की डिटेल जी। मैं नंबर 0344 29 20 5 48 यही व्हाट्सएप है, यही लोकल नंबर है। पिछली बार जानवर से भाई मंजूर 7 7 7 माशाल्लाह हो गए सेल, ठीक है। जिद भाई मंजूर दो जानवर अपने गए वजीराबाद, ठीक है, एक जानवर भाई सियालकोट खरीदिया, ठीक हो गया। एक जानवर गया जेलम, लगी समझ, लाहौर गया, एक जानवर फिर वजीराबाद गया, दो छोटियां एक मज हाजी अब्दुल मनान साहब उन्होंने नाम है, एक इतो भाई मजहर को खरीदी, एक भाई नवाज की कल वीडियो लगी जोटी खरीदी है, दो जानवर इंशाल्लाह उन्होंने हूँ लोडिंग करवा के मौसम तो थोड़ा जहा डिले कर रहे हैं, लोडिंग करवा के भेजने, अल्लाह पाक उन्होंने नसीबत करे। बाकी जड़े दोस्तों ने भी खरीदे अल्लाह पाक उन्होंने नसीबत करे जी। बिस्मिल्ला पढ़ के लाओ जानवर जी, पहले नंबर से 200 जानवर दिखा रहे हैं जी। भाई मजहर मंजूर गल्ला लैन देन दी लगी समझ, ये पता नहीं हूँ सा होर जट न होना या कोई नहीं होना, जानवर भरा वेखे तसली करे, ते जे आज किसी पास कमी या खुड़का जानवर हो ना तो रुपया एक नहीं लेना, लगी समझ जी। अजे मैं अगो भरा है ना आखन तो पता नहीं टाइम तो चढ़े होंगे है हथा मार के जो थान आकड़िया तो मैं गल करके विखाण, लगी समझ माशाल्लाह जी। भाई मंजूर जे भरा जे मैं सारा डोडा नहीं पटे आया तो मुड़ गल करना गलां सारे भावें भाई मंजूर कर लेंगे, भाई चीज़ विखावगा तो भरावान तो वक्री विखाऊंगा, जे मैं तुली तो लाके सार तक ना हो रुपया एक नहीं लेना। माशाल्लाह जी, अल्लाह पाक नसीबत करे ते दोस्तां दे जिथे इन्हां दा दाणा पानी लिखिया कट्टी मगर है जी। ऐ जी दोस्तां दे सामने कट्टी वाला बड़ा है, अज तीसरा भाई मंजूर सुई नु लगी ना नाड़ुआ, तीसरा दिन सुई नु मगर कट्टी माशाल्लाह, ते बाकी है लिबास भाई मंजूर को भरा कवे ना कि साडा डोडा नहीं पटिया, अज अज साडा डोडा वाको दसो थाने विखाओ
ਕਿਵੇਂ ਅੰਬ ਵਾਂਗ ਥਾਣ ਲੱਗਾ ਹੋਇਆ, ਗੋਲ ਲਾਟੂ ਵਾਲ ਸੋਹਣਾ ਥਾਣ ਲੱਗਾ ਹੋਇਆ ਲੱਗੀ ਸਮਝ, ਤੇ ਬੱਕਾ ਜੇ ਅੱਜ ਭਰਾਵਾਂ ਦੇ ਲਾਂਬੇ ਤੇ ਦੁੱਖ ਤਕਲੀਫਾਂ ਲਾ ਛੱਡੀਆਂ ਲੱਗੀ ਸਮਝ। ਮਾਸ਼ਾਅੱਲਾ, ਅੱਜ ਤੇ ਦੋਸਤ ਖੁਦ ਹੀ ਵੇਖਣ ਕੇ ਵਾਕਿਆ ਜੀ, ਜਿਹਨੂੰ ਆਪਾਂ ਕਹਿੰਦੇ ਆ ਵੀ ਫੁੱਟ ਫੁੱਟ ਦਾ ਬਾਹਰ ਨਿਕਲੀ ਹੋਏਗੀ, ਤੇ ਬੰਦੇ ਆਉਂਦੇ ਨੀ ਕੋਈ ਕਿੱਥੇ ਨਾ ਨੀ ਫੀਤੀਆਂ ਨਾਲ ਮਿਲ ਕੇ ਵਿਖਾਵਾਂਗੇ ਇਲਾ ਦੇ ਹੁਕਮਣਾ। ਉੱਤੇ ਬੱਕਾ ਮੂੰਹ ਦੀ ਵੇਖੋ, ਮੱਝ ਜਿਹੀ ਵੱਡੀ ਹੋ ਗਈ ਮੂੰਹ ਦੀ, ਮਸ਼ਾਅੱਲਾ ਸੀਲ ਸੋ ਸਹੀ ਹੋ ਗਿਆ ਮੂੰਹ। ਵੈਸੇ ਦੁੰਦੀ ਚੌਕ ਦੂਸਰਾ ਮੂੰਹ ਦੁੰਦੀ ਜਗ੍ਹਾ ਛਿੱਗੇ ਆ ਕਿ ਦੰਦ ਕੱਢਦੇ ਪਏ, ਕੰਨੀ ਵਾਲੇ ਕੱਢਦੇ ਪਏ ਅੱਗੇ ਤੁਸੀਂ ਦੱਸਣ ਦੇ। ਤਿੰਨ ਦਿਨ ਦੀ ਸੂਈ ਮਗਰ ਕੱਟੀ, ਕੰਨੀ ਵਾਲੇ ਮੈਂ ਕੱਢਦੀ ਪਈ ਆ। ਮਾਸ਼ਾਅੱਲਾ ਜੀ, ਸੀਲ ਇਤਨੀ ਆ ਕਿੱਦਾਂ ਬੰਦੇ ਵੀ ਥੱਲੇ ਬੈਠਣ ਪਰੇਸ਼ਾਨੀ ਕੋਈ ਨਹੀਂ। ਮਾਸ਼ਾਅੱਲਾ ਜੀ, ਅੱਲਾ ਪਾਕ ਖੈਰ ਕਰੇ ਭਾਈ ਮਨਜ਼ੂਰ, ਲੈਣਾ ਦੇਣਾ ਤਾਂ ਨਸੀਬ ਏ, ਲੈਣ ਦੇਣ ਨਸੀਬ ਦੀ ਗੱਲ ਆ। ਪਰ ਜੇ ਗੁੰਜਾ ਵਾਕਿਆ ਜੇ ਕਿਸੇ ਹਰ ਪਾਕਿਸਤਾਨ ਜਾਂ ਬਾਹਰਲੇ ਮੁਲਕਾਂ 'ਚ ਵੀ ਗੁੰਜ ਕੇ ਵਾਕਿਆ ਜੇ ਕੋਈ ਦਾਣੇ ਦੋ ਤਰ੍ਹਾਂ ਹੈ, ਅੱਜ ਦੋ ਤਰ੍ਹਾਂ ਹੀ ਆ ਜ਼ਿਆਦਾ ਨਹੀਂ ਗੇ, ਤੇ ਕੋਈ ਭਰਾ ਝੋਟੀ ਇੱਕ ਵਿੱਚ ਵਿਖਾਵਾਂਗਾ, ਕੋਈ ਭਰਾ ਬੰਦ ਸਾਬਤ ਕਰ ਦੇ ਕਿ ਝੋਟੀ ਪਹਿ ਲੈਣਾ, ਮੈਂ ਰੁਪਈਆ ਕਿ ਲੈਣਾ ਝੋਟੀ ਪਹਿ ਲੈਣ ਤੇ ਮੂੰਹ 'ਚ ਦੋਂਦੀ ਜੀ। ਮਾਸ਼ਾਅੱਲਾ, ਤੇ ਮਦਰ ਭਾਈ ਇਹ ਦੂਜਾ ਵਾਰਾ ਸੂਈ, ਤੀਸਰਾ ਦਿਨ ਸੂਈ ਨੂੰ ਮਗਰ ਕੱਟੀ, ਤੇ ਕਿੰਨਾ ਬੋਲ ਆ ਜੀ ਜਿਹੜਾ ਦੋਵਾਂ ਟਾਈਮਾਂ ਦਾ ਚੁਆਈ ਕਰ ਲੋਕੇ ਭਾਈ ਮਨਜ਼ੂਰ ਨਾ ਜੀ, ਮਾਝਾ 25-26 ਸਰ ਦੇਣ ਵਾਲੀ ਲੱਗੀ ਸਮਝ, ਮਾਝਾ ਜਿਹੜਾ ਹਾਜ਼ਰ ਨੂੰ 20 ਸਰ ਚੁਆ ਕੇ ਦਵਾਂਗਾ ਲੱਗੀ ਸਮਝ। ਠੀਕ ਹੋ ਗਿਆ ਜੀ, 20 ਕਿਲੋ ਜਿਹੜਾ ਚੁਆਈ ਕਰਵਾ ਕੇ ਮਨਜ਼ੂਰ, ਮਾਝ ਦੱਸ ਦਈਏ ਕਿ ਮੇਰੇ ਤੋਂ 20 ਸਰ ਆ, ਅੱਛਾ ਥੜ ਤੇ ਕੈਮਰਾ ਮਾਰੀ ਵੇਖ ਜੀ ਦੋਸਤਾਂ ਨੂੰ, ਮਾਸ਼ਾਅੱਲਾ ਨਜ਼ਰ ਆ ਰਿਹਾ ਕਿ ਗੋਲ ਥਣ ਰਿਹਾ ਜੀ, ਪੋਲਾ ਪੋਲਾ ਚੁਆ ਇਸ ਤਰ੍ਹਾਂ ਭਾਈ ਮਨਜ਼ੂਰ, ਕੱਚ ਦੀ ਬੋਤਲ ਚੋਲ ਆ। ਸਹੀ ਹੋ ਗਿਆ ਜੀ, ਬਾਕੀ ਚੁਆ ਛੱਟਾ ਫਾਰ ਗਿਲਟੀ ਮਰੋੜੀ ਹਰ ਪਾਸੋਂ ਬਿਲਕੁਲ ਕਲੀਅਰ ਹੈ ਜੀ, ਬਟਨ ਵੀ ਪਿੱਛੇ ਲੱਗੇ ਤੇ ਪਿਓਰ ਨਹੀਂ ਦੀ ਲੱਗੀ ਸਮਝ, ਪਿੱਛੋਂ ਵੀ ਬਹਾਨਾ ਵਿਖਾ ਦੇ ਮਾਈ ਨੂੰ ਉੱਥੇ ਕੈਮਰਾ ਧੁੱਲੀ ਤੇ ਮਾਰ ਕੇ ਵਿਖਾ, ਇਹ ਬਟਨ ਵਿਖਾ ਅੱਜ ਭਾਈ ਮਨਜ਼ੂਰ ਨਾ, ਦਿਲ ਕਰਦਾ ਯਕੀਨ ਕਰੋ ਤਰੀ ਬਸ ਰੱਬ ਦੀ ਦਾਤ ਦੀ, ਇੱਕ ਅੱਡੀ ਮਾਲਕ ਤੇ ਬਰੀਕ ਬਰੀਕ ਚਮੜੀ ਵਾਲਾ ਦੇ ਹੁਕਮ ਨਾਲ। ਸਹੀ ਹੋ ਗਿਆ ਜੀ, ਤੇ ਕਿੰਨਾ ਬੋਲਾ ਦੱਸਿਆ ਜੇ ਚੁਆਈ ਜਿਹੜਾ ਕਰਵਾ ਕੇ ਦੇਣਾ ਅੱਗੇ ਭਾਈ ਮਨਜ਼ੂਰ, ਜਿਹੜਾ ਹੁਣ ਨਾ ਚੁਆਈ ਦੀ ਮੱਝ ਹੈ ਜਿੱਥੇ ਮਰਦੀ ਛੱਡ ਦੇ ਲੱਗੀ ਸਮਝ, ਹਾਜ਼ਰ ਮੌਕੇ ਬੱਚੇ ਨੂੰ ਛੱਡ ਕੇ ਜੀ ਲੱਗੀ ਸਮਝ, ਜੇ ਠੰਡਾ ਕੀਤਾ ਹੋਇਆ 16 ਲੀਟਰ ਚੁਆ ਕੇ ਦੇਵਾਂਗਾ, ਬੱਚੇ ਸਮੇਤ 20 ਲੀਟਰ ਹੈ। ਠੀਕ ਹੋ ਗਿਆ, ਸਹੀ ਹੋ ਗਿਆ, ਚੁਆ ਪਸਮਾ ਕਲੀਅਰ ਛੱਟਾ ਫਾਰ ਗਿਲਟੀ ਮਰੋੜੀ ਅਸੀਂ ਜ਼ਿਕਰ ਇਸ ਤਰ੍ਹਾਂ ਮਾਈ ਜਿਵੇਂ ਕੱਚ ਦੀ ਬੋਤਲ ਚੋਲ ਹੈ। ਸਹੀ ਹੋ ਗਿਆ ਜੀ, ਅੱਜ ਭਰਾਵਾਂ ਨੂੰ ਅੱਲਾ ਦੇ ਗੁਣਾ ਦੋ ਤੋਂ ਤਰਾ ਦੇਵਾਂਗਾ, ਪਰ ਦੇਵਾਂਗਾ ਦਾਣੇ ਤੇ ਤੋਹਫੇ ਦੇਵਾਂਗਾ ਜੀ। ਸਹੀ ਹੋ ਗਿਆ, ਬੋਲੋ ਅੱਲਾ ਪਾ ਖੈਰ ਕਰੇ, ਕੀ ਮਤ ਹੈ ਦੀ ਮਦਰ ਮਨਜ਼ੂਰ ਬੋਲਦੇ ਮਾਈ ਨੂੰ ਕਾਦ ਵਿਖਾ ਦੇ ਮਾਈ ਨੂੰ ਲਾਂਬ ਵਿਖਾ ਕੇ, ਮਾਸ਼ਾਅੱਲਾ ਸਾਰਾ ਕੁਝ ਨਜ਼ਰ ਆ ਗਿਆ, ਦੋਸਤਾਂ ਨੇ ਖੁਦ ਵੇਖ ਲਿਆ, ਸਾਡਾ ਮਕਸਦ ਹੈ ਕੈਮਰਾ ਘੁਮਾਉਣਾ ਤੇ ਦੋਸਤਾਂ ਨੇ ਅੱਗੇ ਪਰਖ ਕਰਨੀ ਹੈ ਜੀ। ਬੋਲੋ ਕੀਮਤ ਕੀਮਤ ਭਾਈ ਮਨਜ਼ੂਰ ਜੀ, ਲੈ ਲੈਣੀ ਆ ਨਾ ਜੀ, ਮਕੂਲ ਜੀ ਗੱਲ ਇੱਕ ਹੀ ਕਰਨੀ ਹੈ ਜੀ, ਰੁਪਈਆ 3,65,000 ਮੈਂ ਕੋਈ ਵੱਧ ਨਹੀਂ ਮੈਂ ਕੋਈ ਘੱਟ ਨਹੀਂ, ਮੈਂ ਮੇਰੀ 5,00,000 ਦੀ ਜਿਹੜੀ ਮਰਜ਼ੀ ਅਰੀ ਚੱਕ ਸੇਲ ਕਰ ਲੈ। 3,65,000 ਵਿੱਚੋਂ ਜਿਹੜੀ ਇੱਕਾ ਹੀ ਗੱਲ ਹੈ ਨਾ ਮਦਰ ਭਾਈ, ਇਹ ਨਹੀਂ ਮੈਂ ਕਹਿੰਦਾ ਕਿ ਤੇਰੇ ਮੱਝ ਇੰਨੇ ਦਿਨ ਮੱਝ ਮਾਸ਼ਾਅੱਲਾ ਤੇਰੀ ਇਸ ਤੋਂ ਵੀ ਜ਼ਿਆਦਾ ਦੀ, ਲੇਕਿਨ ਕਿਰਾਇਆ ਖਰਚੇ ਦੋਸਤਾਂ ਨੂੰ ਮਹਿੰਗਾਈ ਦਾ ਵਕਤ ਹੈ, ਗੱਲ ਇੱਕ ਹੀ ਕਰ ਛੱਡੀ ਹੈ ਨਾ, ਅੱਜ ਫਰਕ ਵਾਲੀ ਗੱਲ ਕੋਈ ਨਹੀਂ ਛੱਡੀ ਲੱਗੀ ਸਮਝ, ਫਾਈਨਲ ਜੀ ਦੱਸੋ ਦੀਦੀ ਆ ਕਰਕੇ ਮਨਜ਼ੂਰ ਨਹੀਂ ਗਈ ਅੱਜ, ਨਹੀਂ ਕੁਮਾਰੀ ਮੋਟੀ ਭਾਈ ਮੇਰੇ ਕਰਕੇ ਹੱਕ ਬਣਦਾ ਗਿਆ ਕੋਈ ਪਿਆਰ ਮੁਹੱਬਤ ਕਰਨਾ ਦੋਸਤਾਂ ਵਾਸਤੇ ਭਾਈ ਮਨਜ਼ੂਰ, ਮੈਂ ਭਰਾ ਨੇ ਗੱਟ ਗੱਟ ਬਾਹਰ ਨਿਕਲੀ ਹੈ, ਇੱਥੇ ਗੱਟ ਗੱਟ ਨਹੀਂ ਇੱਥੇ ਫੁੱਟਾਂ ਦਾ ਹਿਸਾਬ ਬਾਹਰ ਨਿਕਲੀ ਲੱਗੀ ਸਮਝ, ਬੱਚਾ ਲੈ ਆਵਾ ਕੇ ਮੈਨੂੰ ਖੁੱਲ ਖੁੱਲੇ ਦਿਲ ਨਾਲ ਵਿਖਾਵੋ ਜੀ। ਚਲੋ ਦੱਸੋ ਜੀ ਕੋਈ ਪਿਆਰ ਮੁਹੱਬਤ ਕਰੋ ਵਿੱਚ ਭਾਈ ਮਨਜ਼ੂਰ, ਰੁਪਈਆ 2,000 ਵਿੱਚ ਛੱਡ ਦਾਂਗਾ, 2,000 ਰੁਪਈਆ ਲੱਖਾਂ ਨਾਲ ਮੰਗ ਕੇ 2,000 ਨਹੀਂ ਮਦਰ ਭਾਈ ਛੱਡੀ ਦਾ, ਇਹ ਭਰਾ ਖੁਦ ਫੈਸਲਾ ਕਰਨ, ਮੱਝ ਮੇਰੀ 5 ਕਾਪੀਆਂ ਦੀ ਜਿੱਥੇ ਮਰਦੀ ਕਿੱਥੇ ਮੰਡੀ ਜਾ ਕੇ ਸੇਲ ਕਰਨ ਤਾਂ ਵੀ 5 ਕਾਪੀਆਂ। ਚਲੋ ਕੋ ਮਾੜੀ ਜੀ ਪਿਆਰ ਮੁਹੱਬਤ ਕਰਕੇ ਦੱਸੋ ਭਾਈ ਮਨਜ਼ੂਰ, ਗੁੰਜਾਇਸ਼ ਨਹੀਂ, ਚਲੋ ਕੋ ਦੀਦ ਯਾਸ ਮੇਰੇ ਆਏ ਦੀ ਅਸ ਆਖਰ ਅਸੀਂ ਵੀ ਵਕਤ ਕਰਕੇ ਆਉਨੇ ਆ ਦੋਸਤਾਂ ਵਾਸਤੇ, ਮਤਲਬ ਭਾਈ ਮਨਜ਼ੂਰ 3,000 ਰੁਪਈਆ ਨਾ ਦੇਣਾ ਜੀ, ਜਿਹੜਾ ਨਾ ਲੈ ਲੈਣਾ 3,60,000 ਤੋਂ 100 ਵੀ ਘੱਟ ਨਹੀਂ ਮੈਂ ਕਰਨਾ, 3,60,000। ਚਲੋ ਮਜ਼ੀਦ ਆਇਆ ਦੋਸਤਾਂ ਨਾਲ ਜਾਂ ਫੋਨ ਕੱਦ ਤੇ ਵੇਲ ਵਿਖਾ ਦੇ ਕਿ ਮੈਂ ਨੂੰ ਵੇਲ ਕਿਵੇਂ ਆ, ਫੀਤੇ ਨਾਲ ਮਿਲਣ ਵਾਲੀ ਵੇਲ ਤੇ ਫੀਤੇ ਨਾਲ ਮਿਲਣ ਵਾਲਾ ਕੱਦ ਹੈ। ਚਲੋ ਮਜ਼ੀਦ ਆਇਆ ਦੋਸਤਾਂ ਨਾਲ ਦੀਦੀ ਜਾਓ ਜਾਂ ਕਿ ਲੈ ਆਵਾਂਗੇ ਜਾਨਵਰ ਜੀ ਜੀ, ਅੱਗੇ ਦੂਸਰੇ ਨੰਬਰ ਤੇ ਜਾਨਵਰ ਦਿਖਾ ਰਹੇ ਜੀ ਮਦਰ ਭਾਈ, ਭਾਈ ਮਨਜ਼ੂਰ ਦੂਸਰੇ ਨੰਬਰ ਤੇ
ਮਾਝ ਕੋਈ ਬੰਦਾ ਸਾਬਤ ਕਰ ਜਾਏਗਾ ਪਹਿਲਾਂ ਹੋਵੇ ਮੈਂ ਰੁਪਈਆ ਨਹੀਂ ਇੱਕ ਲੈਣਾ ਮਾਝ ਪਿੱਛੋਂ ਅਤੇ ਮਾਝ ਸਾਰੀ ਵੇਖ ਸੋ ਦੂਜੇ ਨਾਲ ਜੇ ਮਾਝ ਦਾ ਮੂੰਹ ਪੜਸੋ ਅਤੇ ਮਾਝ ਪਹਿਲਾਂ ਮੂੰਹ 'ਚ ਮਾਝ ਦੋਂਦੀ ਹੈ ਭਾਈ ਮਨਜ਼ੂਰ ਅੱਛਾ ਅਜੇ ਮਾਝ ਕੱਢਦੀ ਮਾਝ ਦੇ ਪੰਜ ਤਰੀਕ ਨੂੰ ਦੇਣ ਪੂਰੇ ਹੋਣੇ ਲੱਗੀ ਸਮਝ ਆਹ ਬਟਨ ਵਿਖਾਓ ਮੈਨੂੰ ਥਣ ਵਿਖਾਓ ਜੇ ਅੰਬ ਵਰਗਾ ਥਣ ਨਹੀਂ ਮਨ ਲੱਗਾ ਤਾਂ ਮੁੜ ਗੱਲ ਕਰੋ ਅਤੇ ਮਾਸ਼ਾਅੱਲਾ ਪੂਰੀ ਕਾਲੀ ਮੁਸ਼ਕੀ 15 ਦਿਨ ਮਤਲਬ ਅਜੇ ਪੈਣ ਦਿਨ ਪੂਰੇ ਹੋਣੇ ਮੈਨੂੰ ਗੁੱਲ ਵਿਖਾਓ ਅੱਲਾ ਦੇ ਕੋਲਾ ਇਹ ਜੀ ਦਿਖਾਓ ਜੀ ਮੂੰਹ ਜਿੱਤ ਆਪਣਾ ਦੋਸਤ ਖੁਦ ਆ ਵੇਖਣ ਆਹ ਵਿਖਾਉਣ ਭਾਈ ਮਨਜ਼ੂਰ ਜੇ ਮਾਸ਼ਾਅੱਲਾ ਇਹ ਜੀ ਦੋਸਤ ਖੁਦ ਦੁੰਦੀ ਹੋ ਕੇ ਤੇ ਮਾਸ਼ਾਅੱਲਾ ਮੱਝ ਨੇ ਇੰਨਾ ਕੱਦ ਤੇ ਇਹ ਚੌਕ ਦਾ ਦੰਦ ਹੋਣਾ ਜਿਹੜੇ ਦੋਸਤ ਦੰਦਾਂ ਦੇ ਸਮਝਦੇ ਇੰਨਾ ਉਹ ਵੇਖਣ ਕੇ ਜੋਟੀ ਪਹਿਲਣ ਹੋ ਕੇ ਮੇਰਾ ਭਰਾਵਾਂ ਨੂੰ ਐਲਾਨ ਆ ਇਲਾਕਾ ਫੇਰ ਲੈਣ ਪਾਕਿਸਤਾਨ ਪੂਰਾ ਫੇਰ ਲੈਣ ਜੇ ਇਹੋ ਜੀ ਝੋਟੀ ਦੁੰਦੀ ਲੱਭ ਜਾਵੇ ਰੁਪਈਆ ਇੱਕ ਨਾ ਲਵਾਂਗਾ ਮਾਸ਼ਾਅੱਲਾ ਜੀ ਵਾਕਈ ਜਿਵੇਂ ਕਰਕੇ ਵੇਲ ਕੱਦ ਬੁੱਤ ਤੇ ਜੰਗੀਆਂ ਤਗੜੀਆਂ ਜਨੀਆਂ ਮੱਝਾਂ ਚ ਮੱਝ ਲੱਗਦੀ ਆ ਅੱਗੇ ਤੇ ਨਸੀਬ ਹੈ ਮੈਂ 15 ਦਿਨ ਲੈਣੇ ਸੂਣ ਚ ਜੇ ਮੈਂ ਹੁਣੇ ਥੱਲੇ ਮੈਦਾਨ ਹੀ ਲਈ ਬੰਦੇ ਮੋੜ ਗੱਲ ਕਰੋ ਮਾਸ਼ਾਅੱਲਾ ਜੀ ਬੱਕਾ ਬਟਨ ਵਿਖਾਓ ਅੱਲਾ ਦੇ ਕੋਲ ਕਾਲੀ ਮੁਸ਼ਕੀ ਮੱਝ ਲੱਗੀ ਸਮਝ ਆ ਲਿਬਾਸ ਅਜੇ ਜਿੰਨਾ ਕੁ ਹੈ ਇਹ ਤੇ ਕੁਛ ਵੀ ਨਹੀਂ ਮਤਲਬ ਅਜੇ 15 ਦਿਨ ਪਹਿਲੇ ਨੰਬਰ ਵਾਲੀ ਮੱਝ ਵਾਂਗ ਜੀ ਮੱਝ ਗਿੱਠ ਗਿੱਠ ਫੁੱਟ ਫੁੱਟਾਂ ਦੇ ਸਾਹ ਬਾਹਰ ਨਾ ਨਿਕਲੇ ਜੀ ਮੈਂ ਰੁਪਈਆ ਕਿੰਨ ਲੈਣਾ ਅੱਜ ਦਰਸ਼ਨਾਂ ਵਾਲੀਆਂ ਗੱਲ ਹੈ ਉਹ ਭਾਈ ਮਨਜ਼ੂਰ ਜਿਹੜੀਆਂ ਦੋਂਦੀਆਂ ਹੁੰਦੀਆਂ ਉਹਨਾਂ ਦੇ ਆਹ ਪੁੱਠੇ ਨਹੀਂ ਹੁੰਦੇ ਲੱਗੀ ਸਮਝ ਆਹ ਪੁੱਠੇ ਜਾਂ ਟਾਕਾ ਨਹੀਂ ਹੁੰਦੀਆਂ ਵਜੂਦ ਨਹੀਂ ਹੁੰਦੇ ਸਹੀ ਹੋ ਗਿਆ ਜੀ ਪਿੱਛੋਂ ਮੈਂ ਇਹਨੂੰ ਸਵਾਲ ਕੇ ਵਿਖਾ ਲਈ ਅੱਗੋਂ ਮੱਝ ਅੱਗੋਂ ਵੀ ਮੱਝ ਵਿਖਾਵੀ ਅਸੀਂ ਪਰ ਫਿਰਨ ਦੇਵੋ ਮੱਝ ਨੂੰ ਖੁੱਲਿਆ ਨਾ ਖੁਦ ਟੁਰਨ ਦੇਵੋ ਝੋਟੀ ਨੂੰ ਵਾਪਸ ਆਉਣ ਦੇਵੋ ਜੀ ਲੈਣ ਦੇਣੇ ਭਾਈ ਮਨਜ਼ੂਰ ਨੂੰ ਨਸੀਬ ਦੀ ਗੱਲ ਹੈ ਤੇ ਭਰਾ ਸਾਰੇ ਵਿਖਾਉਂਦੇ ਇਨਸ਼ਾਅੱਲਾ ਮੈਂ ਨਾ ਮੇਰੇ ਤੋਂ ਮੱਝ ਜੇ ਕੱਢਦੀ 15 ਦਿਨ ਭਾਈ ਮਨਜ਼ੂਰ 15 ਦਿਨ 5 ਤਰੀਕ ਨੂੰ ਦਿਨ ਪੂਰੇ ਹੋਣੇ ਅੱਜ 20 ਤਰੀਕ ਹੈ 15 ਦਿਨ ਪੂਰੇ ਹੋਣ 'ਚ ਪਏ ਆ ਤੇ ਮੱਝ ਹੁਣੇ ਨਾ ਸਕਦਾ ਟੋਟਾ ਪੱਟਿਆ ਹੋਇਆ ਮੱਝ ਨੇ ਇੱਧਰ ਮੱਝ ਦੀ ਬੂਥੀ ਕਰ ਬੂਥੀ ਭਾਈ ਮਨਜ਼ੂਰ ਜੇ ਮੱਝ ਦੀ ਬੂਥੀ ਕੋਣੀ ਜਿਹੜੀ ਲੰਬੀ ਨਹੀਂ ਗੀ ਤੇ ਮੁੜ ਗੱਲ ਕਰ ਮਣਕਣੀ ਅੱਖ ਲੱਗੀ ਸਮਝ ਬੁੱਕ ਰੱਖਿਆ ਮੱਝ ਦੀ ਸਿੰਗੀ ਲੁਕਦੀ ਲੱਗੀ ਸਮਝ ਤੇ ਗੱਟ ਗੱਟ ਪਛਮ ਤੇ ਕਾਲੀ ਮੁਸ਼ਕੀ ਕੱਟ ਕਾਲੀ ਚਲੋ ਅੱਲਾ ਪਾ ਖੈਰ ਕਰੇ ਮਾਸ਼ਾਅੱਲਾ ਨਾ ਹੁਸਨ ਅੱਲੋ ਕਮੀ ਨਾ ਵਜੂਦ ਕਦ ਬੁੱਤ ਕਿਸੇ ਪਾਸੋਂ ਜੀ ਦੋਦਾਂ ਦੀਆਂ ਗੱਲਾਂ ਲੱਗੀ ਸਮਝ ਮੱਝ ਵੀ ਸਰ ਦੋਦਾਂ ਦੇਵੇ ਮੱਝ ਮੇਰੀ ਮੁੜ ਵੀ ਵਾਪਸ ਲੱਗੀ ਜੀ ਬੋਲੋ ਕੀਮਤ ਬੋਲੋ ਅੱਲਾ ਪਾ ਖੈਰ ਕਰੇ ਤਾਂ ਗੱਲਾਂ ਨਸੀਬ ਦੀਆਂ ਬੋਲੋ ਜੀ ਕੀਮਤ ਭਾਈ ਮੰਡੇ ਦੀ ਕੀਮਤ ਲੈ ਲੈਣੀ ਆ ਨਾ ਗੱਲ ਇੱਕ ਹੀ ਕਰਨੀ ਆ ਰੁਪਈਆ ਜਾਂ 3,85,000 3,85,000 ਰੁਪਈਆ ਦੀ ਦਿਆ ਕਰਕੇ ਫਾਈਨਲ ਜੀ ਗੱਲ ਮੁੱਕਦੀ ਕਰਨੀ ਆ ਮਦਰ ਭਾਈ ਇੱਧਰ ਵਖਾ ਮੈਨੂੰ ਗੱਟ ਗੱਟ ਪਛਮ ਨਾ ਹੋਵੇ ਰੁਪਈਆ ਇੱਕ ਨਹੀਂ ਲੈਣਾ ਅੱਜ ਦਿਲ ਕਰਦਾ ਬੋਲਣ ਤੇ ਅੱਲਾ ਜੀ ਯਕੀਨ ਕਰੋ ਦੂਜਨ ਮਾਜ ਅੱਲਾ ਦੇ ਹੁਕਮ ਨਾਲ ਜਦੋਂ ਹੋਏਗੀ ਨਾ ਤੇ ਜਿਹੜੇ ਵਾਕਈ ਕਹਿੰਦੇ ਨਾ ਵੀ ਆਏ ਜੀ 30 ਲੱਖ ਤੇ 31 ਲੱਖ ਉਹਨਾਂ ਮੱਝਾਂ ਚੋਂ ਇਨਸ਼ਾਅੱਲਾ ਸ਼ੁਮਾਰ ਕਰਸੀ ਬੋਲੋ ਜੀ ਮਜ਼ੀਦ ਪਿਆਰ ਮੁਹੱਬਤ ਕਰਕੇ ਕਹੇ ਆਪੇ ਭਾਈ ਮਨਜ਼ੂਰ 5000 ਛੱਡ ਕੇ 3,80,000 ਬੇਟਾ ਮੈਂ ਲੈ ਲੈਣਾ ਲੱਗੀ ਸਮਝ ਕੋ ਮਜ਼ੀਦ ਦੀ ਦਿਆ ਕਰਕੇ ਦੱਸੋ ਮਜ਼ੀਦ ਸਾਰਾ ਦੀ ਤੇ ਜਾ ਪਿਆਰ ਭਰਾਵਾਂ ਦੇ ਭਰਾਵਾਂ ਦੇ ਵਿੱਚ ਪਾ ਲੱਗੀ ਸਮਝ ਪਰ ਕਹਿੰਦਾ ਮੈਨੂੰ ਕੀਮਤ ਕੋਣੀ ਮੈਂ 6.5 ਲੱਖ ਦੀ ਆ ਜੀ ਠੀਕ ਹੋ ਗਿਆ ਲੈ ਆਓ ਅੱਗੇ ਜਾਨਵਰ ਜੀ ਅਗੇ ਤੀਸਰੇ ਨੰਬਰ ਤੇ ਜਾਨਵਰ ਦਿਖਾ ਰਹੇ ਜੀ ਮਦਰ ਭਾਈ ਭਾਈ ਮਨਜ਼ੂਰ ਤੀਸਰੇ ਨੰਬਰ ਤੇ ਪਹਿਲਾਂ ਝੋਟੀ ਸੂਈ ਆ ਠੀਕ ਹੈ ਸੂਪੇ ਲੱਗੀ ਸਮਝ ਸਵੇਰ ਦਾ ਟਾਈਮ ਮਤਲਬ ਸੂਈ ਆ ਮਤਲਬ ਰਾਤ ਦੇ ਵਿੱਚ ਮਸ਼ਮਾਰ ਕਰਦਾ ਪਿਆ ਲੱਗੀ ਸਮਝ ਜੀ ਬੋਲਾ ਛਾ ਝੋਟੀ ਦਾ ਕੱਢਿਆ ਹੋਇਆ ਲੱਗੀ ਸਮਝ ਬਕਾ ਮਸ਼ਰਾ ਝੋਟੀ ਨੂੰ ਹਵਾਨਾ ਵਖਾ ਦਿਓ ਤੇ ਇਹ ਅਜ ਭਰਾ ਸੋਚਣ ਤੋਹਫੇ ਹੋਸਣ 4 ਤੇ ਇੱਕ ਦੂਜੇ ਤੋਂ ਚੜਦੇ ਲੈਂਦੇ ਤੋਹਫੇ ਹੋਸਣ ਪਹਿਲਾਂ ਝੋਟੀ ਸੂਈ ਏ ਰਾਤ ਸਵੇਰ ਸੂਈ ਏ ਜੀ ਇਹਨੂੰ ਕੋ ਭਾਈ ਮਨਜ਼ੂਰ ਪਹਿਲਾਂ ਸਾਬਤ ਕਰਦਾ ਜਿਵੇਂ ਮਾਸ਼ਾਅੱਲਾ ਮੈਨੂੰ ਕੱਦ ਜਾਂ ਵਜੂਦ ਮੈਨੂੰ ਮਾਸ਼ਾਅੱਲਾ ਵਾਨਾ ਵਖਾਓ ਭਾਈ ਸਾਦਾ ਡੋਡਾ ਪੱਠਿਆ ਹੋਇਆ ਲੱਗੀ ਜੀ ਬੋਲਾ ਬਕੌਲ ਭਾਈ ਮਦਰ ਦੇ ਕੱਢ ਲਿਆ ਕਿੰਨਾ ਕੁ ਬੋਲਾ ਕੱਢਿਆ ਜੀ ਬੋਲਾ ਭਾਈ ਮਨਜ਼ੂਰ ਸੀ ਹੈ 6.5 ਕਿਲੋ ਜਿਹੜਾ ਕੱਢ ਲਿਆ ਕਿਸੇ ਬਕਾ ਵਿੱਚ ਕੋਈ ਹੈ ਵੀ ਹੈ ਤੱਕ ਠੀਕ ਹੋ ਗਿਆ 6 ਕਿਲੋ 6.5 ਕਿਲੋ ਚੁਆਈ ਕੀਤਾ ਕਿਵੇਂ ਜੀ ਥਣਾ ਛਣਾ ਦੇ ਭਾਈ ਮਨਜ਼ੂਰ ਇਸ ਤਰ੍ਹਾਂ ਕਿ ਬਿਲਕੁਲ ਸਾਫਤ ਕੱਚ ਦੀ ਬੋਤਲ ਚੋ ਲਵੋ ਸਹੀ ਹੋ ਗਿਆ ਚੁਆ ਪਸਮਾ ਛੱਟਾ ਫੁਆਰ ਗਿਲਟੀ ਮਰੋੜੀ ਹਰ ਪਾਸੋਂ ਨਰਮ ਹੈ ਚੁਆ ਹਰ ਪਾਸ ਭਾਈ ਮਨਜ਼ੂਰ ਜੇ ਪਹਿਲਣੇ ਅੱਜ ਦੂਜਰਾ ਲੱਗਣ ਦੇ ਮੁੜ ਗੱਲ ਕਰੇ ਆ ਮੈਂ ਇਹਨੂੰ ਵਿਖਾਇਆ ਜੇ ਮੱਝ ਪਹਿਲਾਂ ਮਹਿਸੂਸ ਨਹੀਂ ਜੇ ਮੁੜ ਗੱਲ ਕਰੋ ਨਹੀਂ ਮਾਸ਼ਾਅੱਲਾ ਝੋਟੀਆਂ ਚੰਗੀਆਂ ਸਾਂਭੀਆਂ ਹੋਈਆਂ ਤੇ ਤਗੜੀਆਂ
ਵਜੂਦ ਵਾਲੀਆਂ ਤੇ ਮੇਨ ਚੀਜ਼ ਕਿ ਕਾਲੀਆਂ ਮੁਸ਼ਕੀਆਂ ਅੱਗੇ ਤੇ ਲੈਣਾ ਦੇਣਾ ਨਸੀਬਾਂ ਤੇ ਮੁਕਦਰਾਂ ਦੀਆਂ ਗੱਲਾਂ ਭਾਈ ਮਨਦੂਰ ਐਵੇਂ ਨਹੀਂ ਅੱਛ ਐਵੇਂ ਨਹੀਂ ਕੋਈ ਚਮੜੀ ਫੜ ਲੈਂਦਾ ਜੇ ਅੱਲਾ ਦੇ ਕੋਣਾ ਜੇ ਨਜ਼ਾਰੇ ਨਾ ਭਰਾਵਾਂ ਨੂੰ ਆਣ ਤੇ ਮੁੜ ਕਾਲ ਮਾਈ ਦੀ ਬੂਥੀ ਵਿਖਾ ਕਾਲੀ ਮੁਸ਼ਕੀ ਕੱਟ ਕਾਲੀ ਤੁਰਨ ਦਿਓ ਜੀ ਇਹ ਕੱਟਾ ਮਗਰ ਠੀਕ ਹੋ ਗਿਆ ਕੱਟਾ ਮਗਰ ਹੈ ਜੀ ਤੇ ਮਤਲਬ 6.5 ਕਿਲੋ ਬੋਲਾ ਚੁਆਈ ਹੋਇਆ ਜਿਹੜਾ ਚੁਆਈ ਕਰਵਾ ਕੇ ਹੁਣ ਅੱਗੇ ਦੇਣਾ 13-14 ਕਿਲੋ ਭਾਈ ਮਨਦੂਰ ਖੁੱਲਾ 13-14 ਕਿਲੋ ਆ ਕੇ ਮੇਰਾ ਭਰਾ ਕੋ ਇੱਥੇ ਹੱਸ ਕੇ ਬਹਿ ਕੇ ਚੋਲਵੇ ਲੱਗੀ ਸਮਝ ਪਰੇਸ਼ਾਨੀ ਕੋਈ ਠੀਕ ਹੋ ਗਿਆ ਪਹਿਲਾਂ ਕੋਈ ਲੱਗਦੀ ਨਹੀਂ ਵੱਡੀ ਮੱਝਾਂ ਦੀ ਮੱਝ ਫਾਰਮ ਦੀ ਮੱਝ ਲੱਗਦੀ ਪਈ ਯਕੀਨ ਕਰੋ ਭਾਈ ਮਨਦੂਰ ਠੀਕ ਹੋ ਗਿਆ ਜੀ ਤੇ ਬਾਕੀ ਆ ਬੂਥੀ ਮਾਸ਼ਾਅੱਲਾ ਕੂੰਜ ਤਰ੍ਹਾਂ ਇਹਨੂੰ ਕੂੰਜ ਤਰ੍ਹਾਂ ਬੂਥੀ ਆ ਦਿੰਦੇ ਦੋਸਤ ਆ ਤੋਂ ਦੇਖੋ ਪਤਲੀ ਮੱਝ ਇੱਕ ਮੇਰੇ ਭਰਾਵਾਂ ਨੂੰ ਇਹ ਵੀ ਆ ਸ਼ਨਾਖਤ ਮੱਝ ਦੀ ਕਰ ਲੈਣ ਮੱਝ ਦੀ ਧੋਣ ਪਤਲੀ ਹੋਵੇ ਤੇ ਬੂਥੀ ਪਤਲੀ ਹੋਵੇ ਦੁੱਧ ਵੀ ਉਹੀ ਦਿੰਦੀ ਆ ਚਲੋ ਅੱਲਾ ਪਾਕ ਖੈਰ ਕਰੇ ਤੇ ਬੋਲੋ ਜੀ ਕੀਮਤ ਹੈ ਦੇ ਮਤਲਬ ਭਾਈ ਮੰਦੂ ਜਿਹੜੀ ਲੈ ਲੈਣੀ ਆ 3,30,000 ਕੀਮਤ ਹੈ ਜੀ ਜਿਹੜੀ ਲੈ ਲੈਣੀ ਹੈ ਲੱਗੀ ਸਮਝ ਜੀ ਇਹ ਕੀਮਤਾਂ ਕੋਈ ਨਹੀਂ ਯਕੀਨ ਕਰੋ ਮੱਝਾਂ ਨੂੰ ਵੇਖ ਕੇ ਕੀਮਤਾਂ ਕੋਈ ਨਹੀਂ ਗਈਆਂ ਜੀ ਹਾਂਜੀ ਚਲੋ ਪਿਆਰ ਮੁਹੱਬਤ ਕਰਕੇ ਗੱਲ ਦੱਸੋ ਇੱਕ ਛੱਡ ਦਿਓ ਜੀ ਚਰਨ ਦਿਓ 5000 ਰੁਪਏ ਭਰਾਵਾਂ ਛੱਡ ਦਾਂਗਾ ਲੱਗੀ ਸਮਝ ਚਲੇ ਜਾਣ ਦਿਓ ਮੁੜ ਸਾਈਡ ਤੇ ਹੋ ਜਾਓ ਤੁਸੀਂ ਮੁੜਨ ਦਿਓ 5000 ਰੁਪਏ ਛੱਡ ਕੇ ਜੀ 3,25,000 ਰੁਪਏ ਮੈਂ ਇਹਨੂੰ ਕੀਮਤ ਕੋਈ ਨਹੀਂ ਲੱਗਦੀ ਕੋਈ ਜਿਹੜੀ ਵੱਡੀ ਮੱਝ ਹੈ 3,25,000 ਰੁਪਇਆ 3,30,000 ਡਿਮਾਂਡ ਹੈ ਜੀ 5,000 ਦੀ ਦੋਸਤਾਂ ਵਾਸਤੇ ਗੁੰਜਾਇਸ਼ ਕਰਕੇ 3,25,000 ਪਹਿਲਾਂ ਛੋਟੀ ਸੂਈ ਮਗਰ ਕੱਟਾ ਰਾਤ ਸਵੇਰ ਦੀ ਸੂਈ ਕਾਲੀ ਮੁਸ਼ਕੀ ਭਾਈ ਮੰਦੂਰ 6.5 ਕਿਲੋ ਇੱਕ ਟਾਈਮ ਦਾ ਬੋਲਾ ਨਿਕਲਿਆ ਜੀ ਅੱਲਾ ਮੇਰੇ ਦੇ ਹੁਕਮ ਨਾਲ 13-14 ਲੀਟਰ ਦੁੱਧ ਬੋਲਾ ਦੇਣ ਵਾਲੀ ਇਨਸ਼ਾਅੱਲਾ ਜਿਵੇਂ ਕੋ ਦੁੱਧ ਦੋਸਤ ਅੱਗੇ ਆਪਣਾ ਖੁਰਾਕ ਪਾਉਂਦਾ ਨਾ ਤੇ ਇਹਦੇ ਤੋਂ ਵੀ ਵਧਾ ਨਾਲੇ ਇਨਸ਼ਾਅੱਲਾ ਜ਼ਰੂਰ ਬਾਕੀ ਮਾਸ਼ਾਅੱਲਾ ਥਾਣਾ ਸ਼ਾਨਾ ਦੀ ਸਾਫ ਹੈ ਚੁਆ ਪਸਮਾ ਛੱਟਾ ਫੁਆਰਾ ਉਸ ਚੀਜ਼ ਦੀ ਗਰੰਟੀ ਹੈ ਜੀ ਭਾਈ ਮੰਦੂਰ ਆਇਆ ਦੋਸਤਾਂ ਦੇ ਨਾਲ ਇਨਸ਼ਾਅੱਲਾ ਮਜ਼ੀਦ ਦੀ ਦੀ ਯਾਤ ਕਦਰ ਹੋ ਜਾਏਗੀ ਲਿਆਵਾ ਕੇ ਜਾਨਵਰ ਜੀ ਅੱਗੇ 4th ਨੰਬਰ ਤੇ ਜਾਨਵਰ ਦਿਖਾ ਰਹੇ ਜੀ ਮਦਰ ਭਾਈ ਭਾਈ ਮਨਦੂਰ ਲੈਣ ਦੇਣ ਨਸੀਬ ਦੀ ਗੱਲ ਹੈ ਪਰ ਅੱਜ ਤਸੱਲੀਆਂ ਕਰਾ ਜਿਹੜਾ ਜੇ ਵਾਕਈ 5-5 ਸਿਰ ਵਾਲੀਆਂ ਨਹੀਂ ਹੈ ਤੇ ਮੁੜ ਗੱਲ ਕਰੋ ਗੱਲਾਂ ਨਾ ਨਹੀਂ ਕੰਮ ਕਰਕੇ ਵਿਖਾਸਾ ਜੇ ਅੱਜ ਮੱਝਾਂ ਥੱਬੇ 'ਚ ਨਾ ਆਵਣ ਤੇ ਗਾਹ ਮੁੜ ਗੱਲ ਕਰੋ ਜੇ ਸਾਧਾ ਜਿਹੜਾ ਮੱਝ ਨਾ ਪੱਟਿਆ ਹੋਵੇ ਤੇ ਮੁੜ ਗੱਲ ਕਰੋ ਜੇ ਗੁੱਲ ਅੰਬ ਨਾ ਲੱਗੇ ਹੋਣ ਤੇ ਮੁੜ ਗੱਲ ਕਰਿਓ ਸਹੀ ਹੋ ਗਿਆ ਜੀ ਕਿੰਨਵਾਂ ਵਾਰਾ ਮਦਰ ਭਾਈ ਸੂਈ ਹੈ ਦੂਸਰਾ ਵਾਰਾ ਭਾਈ ਮਨਦੂਰ ਇਹ ਸੂਈ ਹੈ ਤਾਂ ਮੱਝ ਨੂੰ ਮਾਸ਼ਾਅੱਲਾ ਕੱਦ ਤੇ ਬੁੱਤ ਤੇ ਪੁੱਠੇ ਵਜੂਦ ਇਹ ਤੁਸੀਂ ਵਿਖਾ ਛੱਡਣ ਲੱਗੀ ਸਮਝ ਮਾਸ਼ਾਅੱਲਾ ਅੱਜ ਤੇ ਅੱਲਾ ਪਾਕ ਖੈਰ ਕਰੇ ਹਾਥੀ ਹੈ ਨਾ ਹਾਥੀ ਟੋਟਲ ਮੱਝਾਂ ਹੈ ਨਾ ਅੱਲਾ ਦੇ ਖੁਣਾ ਭਾਈ ਮਨੂਰ ਤੇ ਪਹਿਲਾਂ ਵੀ ਦੂਜੇ ਹੈ ਜੀ ਕੱਟਾ ਮਗਰ ਹੈ ਕੱਟਾ ਭਾਈ ਮਨੂਰ ਰਾਤ ਦੀ ਕਰ ਰਾਤ ਦੀ ਮੈਂ ਸੂਈ ਦੂਆ ਡੰਗ ਮਾਈ ਲੱਗੀ ਤੇ ਮੈਂ ਅਨਾੜੂ ਵਿਖਾਓ ਦੂਸਰਾ ਦਿਨ ਸੂਈ ਨੂੰ ਕੱਲ ਪਰਸੋਂ ਮਤਲਬ ਪਿਛਲੀ ਰਾਤ ਬਕਾ ਮੈਂ ਇਹਨੂੰ ਥਣ ਵਿਖਾ ਦਿਓ ਮੈਂ ਇਹਨੂੰ ਥਾਣੀ ਜਿਹੜੀ ਮੈਂ ਦੀ ਕੀਮਤ ਹੈ ਨਾ ਉਹ ਮੈਂ ਜੀ ਥਾਣੀ ਪੂਰੀ ਕਰ ਦੇ ਸਰ ਤੇ ਮੈਂ ਇਹਨੂੰ ਵਿਖਾ ਦਿਓ ਜੇ ਮੈਂ ਇੱਥੇ ਮੈਂ ਨਹੀਂ ਟੁਰੀ ਬੰਦੀ ਤੇ ਮੁੜ ਗੱਲ ਕਰੋ ਭਾਈ ਮਨਦੂਰ ਮਾਸ਼ਾਅੱਲਾ ਜੀ ਲਿਬਾਸ ਤੇ ਥਾਣ ਤੇ ਵਿਰਲ ਭਾਈ ਮਨਦੂਰ ਇਹ ਦੇਖ ਜੇ ਮੈਂ ਆਮਣਾ ਲੱਗੇ ਹੁਣ ਤਾਂ ਰੁਪਿਆ ਇੱਕ ਨਹੀਂ ਲੈਣਾ ਸਹੀ ਹੋ ਗਿਆ ਜੀ ਤੇ ਬਾਕੀ ਅੱਲਾ ਪਾ ਖੈਰ ਕਰੇ ਦੋਸਤਾਂ ਨੇ ਅੱਜ ਨਾ ਲੈਣਾ ਦੇਣਾ ਨਸੀਬ ਹੈ ਸ਼ੌਕ ਨਾਲ ਜਾਨਵਰਾਂ ਨੂੰ ਵੇਖਣਾ ਕਿ ਵਾਕਈ ਜਾਨਵਰ ਕਿਸ ਤਰ੍ਹਾਂ ਦੇ ਆਣਾ ਕਿਤੇ ਨਸੀਬ ਹੋਣੇ ਲੱਗੀ ਸਮਝ ਜੀ ਜਿੱਥੇ ਦਾਣਾ ਪਾਣੀ ਲਖੀ ਗਿਆ ਨਾ ਜਾਣਾ ਮਾਸ਼ਾਅੱਲਾ ਸੰਡਾ ਵੀ ਚੰਗਾ ਸੋਹਣਾ ਤੇ ਨਸਲੀ ਜਿਵੇਂ ਮੱਝ ਤਗੜੀ ਆ ਨਾ ਤਵੇਂ ਸੰਡਾ ਵੀ ਮਾਸ਼ਾਅੱਲਾ ਤਗੜਾ ਥੱਲੇ ਮੱਝ ਨਹੀਂ ਇਹਨੂੰ ਕੋਈ ਆਂਦਾ ਹਾਥੀ ਆਂਦਾ ਲੱਗੀ ਸਮਝ ਲੈਣ ਦੇਣੇ ਨਸੀਬ ਦੀ ਗੱਲ ਹੈ ਪਰ ਆ ਸਾਰੇ ਅੱਜ ਆਖਣਗੇ ਪੱਕਾ ਮੱਝ ਮੂੰਹ ਨਹੀਂ ਮਾਸ਼ਾਅੱਲਾ ਸੀਰ ਤਾ ਹੋਇਆ ਤੇ ਇਹ ਵੀ ਨਾ ਇੱਕ ਦੋਨਿਆਂ ਚ ਸੂਈ ਹੋਈ ਆ ਮਾਸ਼ਾਅੱਲਾ ਮੱਝਾਂ ਜੇ ਸਾਰੀਆਂ ਇੱਕ ਦੂਸਰੇ ਤੋਂ ਸ਼ਰਾਫ ਤੇ ਕੱਦਾਂ ਬੁੱਤਾਂ ਲਿਆ ਤੇ ਮਾਸ਼ਾਅੱਲਾ ਚੰਗੇ ਸੋਹਣੀਆਂ ਅੱਗੇ ਨਸੀਬ ਹੈ ਇੱਕ ਵਾਰੀ ਇਹ ਤੇ ਦੋਸਤ ਵੇਖਣਗੇ ਕਿ ਵਾਕਈ ਬਈ ਮਦਰ ਜਿਹੜਾ ਨਾ ਦੋਸਤਾਂ ਵਾਸਤੇ ਮਿਹਨਤ ਕਰਕੇ ਇਲਾਕੇ ਫਿਰ ਕੇ ਕੋਈ ਜਾਨਵਰ ਨਸਲ ਜ਼ਾਤ ਵਾਲੇ ਲੈ ਕੇ ਆਉਂਦੇ ਇੱਕ ਹੋਰ ਆ ਜੀ ਮੱਝਾਂ ਸਾਰੀਆਂ ਵਖਾਈਆਂ ਮੱਝਾਂ ਤੁੰਨੀ ਤੋਂ ਲੈ ਕੇ ਸਾਰ ਤੱਕ ਨਾ ਡੋਡਾ ਪੱਟਿਆ ਹੋਵੇ ਤੇ ਮੈਂ ਰੁਪਿਆ ਇੱਕ ਨਹੀਂ ਭਾਈ ਮਨਦੂਰ ਲੈਣਾ ਸਹੀ ਹੋ ਗਿਆ ਜੀ ਕਿੰਨਾ ਜੀ ਬੋਲਾ ਚੁਆਈ ਕਰਵਾ ਕੇ ਮਦਰ ਭਾਈ ਮੌਕੇ ਭਾਈ ਮਨਦੂਰ 22-23 ਬੜਾ ਚੁਆ ਕੇ ਦੱਸਾਂ ਚਲਿਓ 20 ਕਿਲੋ ਪੱਕਾ ਚੁਆਈ ਕਰਵਾ ਕੇ ਦੇਓਗੇ ਜਿਹੜਾ ਬਿਲਕੁਲ ਸਾਫੀ ਗੱਡਵੀ ਮਾਰ ਕੇ ਪਰੇਸ਼ਾਨ ਨਾ ਹੋ ਲੱਗੀ ਸਮਝ ਇਹ ਭਾਈ ਮਨਦੂਰ
ਚੁਆਈ ਕਰਵਾ ਕੇ ਥਣਾ ਦੀ ਛੱਟਾ ਫਾਰ ਦੀ ਗਿਲਟੀ ਮਰੋੜੀ ਦੀ ਚੁਆ ਪਸਮਾ ਦੀ ਅਗਲੇ ਤੱਕ ਗਰੰਟੀ ਹੋਏਗੀ ਮਾਸ਼ਾਅੱਲਾ 3,95,000 ਦੀ ਦਿਆ ਕਰਕੇ ਤੁਹਾਡੇ ਜਾਨਵਰ ਮਾਸ਼ਾਅੱਲਾ ਅੱਜ ਰੇਟ ਦੇ ਵਿੱਚ ਨੇ ਨਹੀਂ ਅਸੀਂ ਕਹਿੰਦੇ ਕਿ ਜ਼ਿਆਦਾ ਮੰਗਦੇ ਕਿਸੇ ਮੰਡੀ 'ਚ ਮੱਝ ਲੈ ਜਾਓ ਲੱਗੀ ਸਮਝ ਕਿਸੇ ਇਲਾਕੇ 'ਚ ਲੈ ਜਾ ਮੇਰੀ ਮੱਝ 7-8 ਲੱਗਦੀ ਲੱਗੀ ਸਮਝ ਜੀ ਕੀਮਤਾਂ ਕੋਈ ਨਹੀਂ ਮੈਂ ਭਰਾਵਾਂ ਨੂੰ ਤੋਹਫੇ ਦਿੱਤੇ ਆ ਲੱਗੀ ਸਮਝ ਜੀ ਤੇ ਲੇਕਿਨ ਮੈਂ ਕੀਮਤਾਂ ਕੋਈ ਨਹੀਂ ਕੀਤੀਆਂ ਇੱਥੇ ਥਣਾ ਵਾਲਾ ਕੈਮਰਾ ਮਾਰ ਕੇ ਦਿਖਾਓ ਐ ਮਨਜ਼ੂਰ ਆ ਮੱਝ ਵੱਡੀ ਤੇ ਮੈਂ ਮਾਸ਼ਾਅੱਲਾ ਮੈਂ ਮਾਸ਼ਾਅੱਲਾ ਥਣ ਵਿਖਾਓ ਕਿ ਮੈਂ ਕਿਸ ਤਰ੍ਹਾਂ ਡੇਢ ਯਾਰ ਤੇ ਗੋਲ ਥਣ ਲਾਟੂ ਵਾਲਾ ਸੋਹਣਾ ਥਣ ਲੱਗਾ ਹੋਇਆ ਚਲੋ ਅੱਲਾ ਪਾ ਖੈਰ ਕਰੇ 3,95,000 ਚ ਦੀ ਦਿਆ ਕਰਕੇ ਗੱਲ ਕਰਨੀ ਇੱਕਾ ਤੇ ਫਾਈਨਲ ਦੋਸਤਾਂ ਨੂੰ ਕਿੰਨੇ ਦੇ ਦੇਣੇ ਆ ਭਾਈ ਮਨਜ਼ੂਰ 5,000 3,90,000 ਲੈ ਲੈਣਾ ਕੀਮਤਾਂ ਕੋਈ ਨਹੀਂ ਗਈਆਂ ਇਲਾਕਾ ਜੀ ਫੇਰ ਲੈਣ ਚੈਨਲ ਚੈੱਕ ਕਰ ਲੈਣ ਸਾਰੀ ਰਾਤ ਚੈੱਕ ਕਰਨ ਚੈੱਕ ਕਰਕੇ ਮੁੜ ਮੇਰਾ ਸੌਦਾ ਕਰਨ ਜੇ ਮੁੜ ਵੀ ਮੇਰੀ ਕੀਮਤ ਜ਼ਿਆਦਾ ਹੋਵੇ ਤੇ ਮੈਂ ਜੁਰਮਦਾਰ ਹੋਸਾਂ ਮਜ਼ੀਦ ਆਇਆ ਦੋਸਤਾਂ ਦੇ ਨਾਲ ਦੀ ਦਿਆ ਹੋਏਗੀ ਇਨਸ਼ਾਅੱਲਾ ਹੋਏਗੀ ਇਹ ਜਾਨਵਰ ਹੈ ਜੀ ਉਤੋਰ ਇਹ ਛੋਟਾ ਭਾਈ ਮਨਜ਼ੂਰ ਕੁਰਬਾਨੀ ਕੱਟਾ ਛੋਟਾ ਕੁਰਬਾਨੀ ਬਸ ਲੈ ਆਓ ਜੀ ਜੀ ਅੱਗੇ 5ਵੇਂ ਨੰਬਰ ਤੇ 200 ਜਾਨਵਰ ਦਿਖਾ ਰਹੇ ਜੀ ਮਦਰ ਭਾਈ ਮਨਜ਼ੂਰ ਕੋ 5ਵੇਂ ਨੰਬਰ ਝੋਟਾ ਮਾਸ਼ਾਅੱਲਾ ਕੁਰਬਾਨੀ ਦੇ ਵਾਸਤੇ ਕੋ ਭਰਾ ਵੈਸੇ ਮਾਲੀ ਤੋਰ ਰੱਖੇ ਉਹ ਭਰਾਵਾਂ ਦੀ ਮਰਜ਼ੀ ਦੀ ਗੱਲ ਲੱਗੀ ਸਮਝ ਤੇ ਚੰਗਾ ਮਾਸ਼ਾਅੱਲਾ ਸੰਭਿਆ ਤੇ ਗੋਲ ਸੁਥਰਾ ਹੈ ਦੋਂਦਾ ਕੁਰਬਾਨੀ ਵਾਸਤੇ ਦੋਸਤਾਂ ਵਾਸਤੇ ਹਾਜ਼ਰ ਹੈ ਜੀ ਦੋਂਦਾ ਕੱਟਾ ਠੀਕ ਹੈ ਝੋਟਾ ਵੈਸੇ ਲਫਜ਼ਾ ਕਰ ਲਓ ਤੇ ਮਾਸ਼ਾਅੱਲਾ 5 ਮਨ ਕੱਟਾ ਖੁੱਲਾ 5 ਮਨ ਤੋਂ ਬਾਅਦ ਝੋਟਾ ਲੱਗੀ ਸਮਝ ਜੀ ਚੰਗਾ ਮਾਸ਼ਾਅੱਲਾ ਸੇਤ ਆਲਾ ਤੇ ਪੀਡਾ ਗੋਸ਼ਤ ਆਲਾ ਜਿਹੜੇ ਦੋਸਤ ਸ਼ੌਕ ਰੱਖਦੇ ਨੇ ਕੁਰਬਾਨੀ ਤੇ ਕੱਟਾ ਕਰਨ ਵਾਸਤੇ ਤੇ ਮਾਸ਼ਾਅੱਲਾ ਵੈਸੇ ਆਪਣਾ ਫਾਰਮ ਵਾਸਤੇ ਵੀ ਰੱਖਣ ਨੂੰ ਤਿਆਰ ਹੈ ਬਿਲਕੁਲ ਤੇ ਬੁੱਲ ਮਤਲਬ ਰੱਖਣ ਨੂੰ ਤੇ ਅਗਰ ਕੋਈ ਦੋਸਤ ਕੁਰਬਾਨੀ ਵਾਸਤੇ ਰੱਖਣਾ ਚਾਹਵੇ ਤਾਂ ਦੋਂਦਾ ਮੂੰਹ ਖੂਬਸੂਰਤ ਕੱਦ ਬਹੁਤ ਸੋਹਣਾ ਤੇ ਵੇਲ ਸੋਹਣੀ ਬਾਕੀ ਵਜ਼ਨ 5-5.5 ਮਨ ਮਾਸ਼ਾਅੱਲਾ ਪੀਡਾ ਕੱਟਾ ਜੀ ਗਰੰਟੀ ਗੱਲ ਹੋਏਗੀ ਜੀ ਬੋਲੋ ਕੀਮਤ ਮਦਰ ਭਾਈ ਮੈਨੂੰ ਭਾਈ ਮੈਨੂੰ ਜਿਹੜੀ ਲੈ ਲੈਣੇ ਨਾ ਮਕੂਲ ਜਾਈ ਆ 160,000 ਕੀਮਤ ਹੈ 5 ਭਰਾਵਾਂ ਨੂੰ ਛੱਡ ਕੇ 155,000 ਦੇ ਛੱਡਣਾ ਪਿਆਰ ਮੁਹੱਬਤ ਕਰਕੇ ਇੱਕ ਹੀ ਗੱਲ ਕਰਦਾ ਪਹਿਲਾਂ ਜਾ ਡੂੜਦਾ ਭਾਈ ਮੈਨੂੰ ਲੈ ਜਾ ਅੱਜ ਕੀਮਤਾਂ ਕੋਈ ਨਹੀਂ ਗਈਆਂ 1.5 ਲੱਖ ਰੁਪਏ ਦਾ ਜੀ ਦੋਂਦਾ ਕੱਟਾ ਸਾਡੇ 5 ਮਨ ਦਾ ਰੌਣ ਬੋਟ ਮੈਂ ਤੈਨੂੰ ਗੋਸ਼ਤ ਦੇ ਹਿਸਾਬ ਬਣਾ ਦਿੱਤਾ ਤਾਂ ਵੀ ਇੰਨੇ ਬਣਦਾ ਲੱਗੀ ਸਮਝ ਸਹੀ ਹੋ ਗਿਆ ਜੀ ਕੋਈ ਨਹੀਂ ਕੀਮਤ ਛੋਟੀ ਦੀ ਵੱਧ ਕੀਤੀ ਚਲੋ 1.5 ਲੱਖ ਚ ਮਜ਼ੀਦ ਆਇਆ ਦੋਸਤਾਂ ਦੇ ਨਾਲ ਦੀ ਦਿਆ ਹੋ ਜਾਏਗੀ ਹੋ ਜਾਏਗੀ ਪਿਆਰ ਮੁਹੱਬਤ ਵਕਤੀ ਤੌਰ ਦੋਸਤਾਂ ਨਾਲ ਹੋ ਜਾਏਗੀ ਤੇ ਉਸ ਤੋਂ ਬਾਅਦ ਆ ਗਿਆ ਜੀ 6ਵੇਂ ਨੰਬਰ ਤੇ ਬੁੱਲ ਵੱਛਾ ਵੈੜਾ ਜਿਨੋ ਮੈਨੂੰ ਦੋਂਦਾ ਲੱਗੀ ਸਮਝ ਜੀ ਮੂੰਹ ਚ ਦੋਦਾ ਹੁੰਦਾ ਬਕਾ ਵੱਛੇ ਨੂੰ ਕੱਦ ਕਾਠ ਵਜੂਦ ਟਾਕਾ ਟੁਕਾ ਵੱਛੇ ਨੇ ਵਿਖਾਇਆ ਨਹੀਂ ਆ ਮੂੰਹ ਚ ਦੋਂਦਾ ਲੱਗੀ ਸਮਝ ਪਿਛਲੇ 2 ਵੱਛੇ ਵਿਖਾਏ ਸਨ ਇੱਕ ਵੱਛਾ ਸੇਲ ਹੋਇਆ ਟੋਬੇ ਤੋਂ ਸਾਡੇ ਦੋਸਤ ਹਨ ਉਹਨਾਂ ਨੇ ਖਰੀਦਿਆ ਜੀ ਹਾਂ ਇੱਕ ਵੱਛਾ ਲਾਹੌਰ ਸੇਲ ਹੋ ਜਾਣਾ ਇੱਕ ਵੱਛਾ ਲਾਹੌਰ ਸੇਲ ਹੋ ਗਿਆ ਲੋਡਿੰਗ ਉਹਦੀ ਵੀ ਕਰਵਾ ਠੀਕ ਹੋ ਗਿਆ ਇਹ ਜੀ ਉਹਨਾਂ ਵਿੱਚੋਂ ਤੀਸਰੇ ਨੰਬਰ ਤੇ ਜਿਹੜਾ ਸੀ ਇਹ ਗੱਲ ਹੋਈ ਸੀ ਲੇਕਿਨ ਥੋੜੀ ਗੁੰਜਾਇਸ਼ ਉਹਨਾਂ ਦੀ ਨਹੀਂ ਬਣ ਸਕਦੀ ਕੋਈ ਠੀਕ ਕੋਈ ਮਸਲਾ ਠੀਕ ਹੋ ਗਿਆ ਜੀ ਬਾਕੀ ਜਿਹੜੇ ਹਨ 16 ਵੱਛਿਆਂ ਦੀ ਲਾਟ ਬਾਈ ਮਜ਼ਰ ਦੇ ਕੋਲ ਖੜੀ ਆ ਅਗਰ ਕੋਈ ਦੱਸ ਤੇ ਤਕਰੀਬਨ 22-23 ਬੱਕਰੇ ਆ ਕੋਈ 20 ਕੱਟੇ ਇੱਕ ਬੱਕਰਾ ਵੀ ਉਹਨਾਂ ਨੂੰ ਦਿੱਤਾ ਦੂਸਰਿਆਂ ਨੂੰ ਟੋਬੇ ਇੱਕ ਵੱਛਾ ਤੇ ਇੱਕ ਬੱਕਰਾ ਦੇ ਕੇ ਬੱਕਰਾ ਮਸਲਾ ਵੱਛ ਨੂੰ ਕਾਦ ਕਾਠ ਤੇ ਚੰਗੇ ਜਣਾ ਤੇ ਅੱਲਾ ਦੇ ਗੁਣਾ ਸੰਭਿਆ ਹੋਇਆ ਵੱਛਾ ਹੈ ਸਹੀ ਹੋ ਗਿਆ ਜੀ ਮਾਸ਼ਾਅੱਲਾ ਦੋਸਤਾਂ ਦੇ ਸਾਹਮਣੇ ਖੂਬਸੂਰਤੀ ਵੀ ਦੋਸਤਾਂ ਦੇ ਸਾਹਮਣੇ ਤੇ ਕੱਦ ਬੁੱਤ ਵੀ ਦੋਸਤਾਂ ਦੇ ਸਾਹਮਣੇ ਮੂੰਹੋਂ ਦੇਖ ਲਿਆ ਦੁੰਦਾ ਅਗਰ ਕੋਈ ਦੋਸਤ ਕੁਰਬਾਨੀ ਵਾਸਤੇ ਮਾਸ਼ਾਅੱਲਾ ਲੈਣਾ ਚਾਹੇ ਸੀਜ਼ਨ ਕੁਰਬਾਨੀ ਦਾ ਅਗਰ ਕੋਈ ਦੋਸਤ ਬੁੱਲ ਵਾਸਤੇ ਤਿਆਰ ਕਰਨਾ ਚਾਹੇ ਫਾਰਮ ਵਾਸਤੇ
ਮਾਰਦਾ ਮੁਰਦਾ ਉਹ ਦੋਸਤਾਂ ਦੇ ਸਾਹਮਣੇ ਆ ਜਿਵੇਂ ਮਰਜ਼ੀ ਥੱਲੇ ਬੈਠੇ ਰਹੋ ਤੇ ਬਾਕੀ ਅੱਲਾਹ ਪਾਕ ਖੈਰ ਕਰੇ ਵਜ਼ਨ ਦੇ ਹਿਸਾਬ ਨਾਲ ਵੇਖਿਆ ਜਾਵੇ ਤੇ 6 ਮੰਨ ਦੇ ਰਾਉਂਡ ਬਾਟ ਵਜ਼ਨ ਖੁੱਲਾ ਮਾਸ਼ਾਅੱਲਾ ਠੀਕ ਹੋ ਗਿਆ ਜੀ ਤੇ ਬਾਕੀ ਨਸੀਬ ਦੀਆਂ ਗੱਲਾਂ ਬੋਲੋ ਜੀ ਮਜ਼ਾਰ ਭਾਈ ਕੀਮਤ ਕੀਮਤ 1,60,000 ਕੀਮਤ ਹੈ ਪੰਜ ਭਰਾਵਾਂ ਨੂੰ ਛੱਡ ਕੇ 55 ਦਾ ਬੱਚਾ ਵੀ ਪਾ ਲਿਆ ਇਹ ਵੀ ਇਹਦੇ ਵੀ ਹੁਣ ਇੱਕਾ ਹੀ ਫਾਈਨਲ ਕਰ ਛੱਡੋ ਗਾ 3 ਦਾ ਜੋੜਾ ਭਾਈ ਮਨੂਰ ਜਿਹੜੇ ਭਰਾ ਨੂੰ ਚੰਗਾ ਲੱਗਿਆ 1.5 ਲੱਖ ਜੀ ਇਹਦਾ ਵੀ 3 ਲੱਖ ਦਾ ਜੋੜਾ ਮਤਲਬ ਇੱਕ ਵੱਛਾ ਤੇ ਇੱਕ ਕੱਟਾ ਭਾਈ ਮਨਦੂਰ ਅਲਹਮਦੁਲਿਲਾ ਅੱਜ ਕੀਮਤਾਂ ਕੋਈ ਨਹੀਂ ਗਿਆ ਲੈਣੇ ਦੇਣੇ ਨਸੀਬ ਦੀ ਗੱਲ ਹੈ ਠੀਕ ਹੈ ਦੋਸਤੋ ਜਾਨਵਰ ਦਿਖਾ 6 ਜਿਹੜੇ ਦੋਸਤ ਭਾਈ ਨੂੰ ਪਸੰਦ ਆਉਂਦੇ ਰਾਬਤਾ ਕਰਕੇ ਖਰੀਦ ਸਕਦਾ ਜੀ ਅਗਲੀ ਵੀਡੀਓ ਤੱਕ ਦੇਵੋ ਇਜਾਜ਼ਤ ਅੱਲਾ ਹਾਫਿਜ਼।